ਦੇਖੋ ਅੱਜ ਕਿਸ ਮੁੱਦਿਆਂ ਤੇ ਚਰਚਾ ਹੋ ਗਈ ਹਿੰਦੀ ਲੇਕਿਨ ਇੱਕ ਮੈਂ ਕੱਲ ਵੀ ਹੈਰਾਨ ਆ ਵੀ ਕੱਲ ਸੀਐਮ ਸਾਹਿਬ ਆਏ ਸੀ, ਉਹਨਾਂ ਨੇ ਬਿਆਨ ਵੀ ਦਿੱਤਾ ਸੀ ਅੰਦਰ, ਲੇਕਿਨ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਲਾਅ ਐਂਡ ਆਰਡਰ, ਉਹਨਾਂ ਦੇ ਆਪਦੇ MLA ਕਹਿ ਰਹੇ ਵੀ ਮਾਫੀਆ ਰਾਜ ਹੈ ਅੰਦਰ, ਕੱਲ ਉਹਨਾਂ ਦੇ ਆਪਦੇ MLA ਕਹਿ ਰਹੇ ਸਾਡੀ ਕੋਈ ਸੁਣਦਾ ਨਹੀਂ ਹੈ। ਇੱਕ MLA ਸਾਹਿਬ ਨੇ ਕਿਹਾ ਸਾਨੂੰ ਲੋਕ ਗਾਲਾਂ ਕੱਢਦੇ ਆ, 2.5 ਸਾਲ ਹੋ ਗਏ ਕੰਮ ਨਹੀਂ ਹੋ ਰਹੇ, ਅਤੇ ਮਤਲਬ ਸਪੈਸ਼ਲੀ ਲਾਅ ਐਂਡ ਆਰਡਰ 'ਤੇ ਹੋਮ ਮਿਨਿਸਟਰ ਸਾਹਿਬ ਨੇ ਜ਼ਰੂਰ ਕੁਛ ਨਾ ਕੁਛ ਬਿਆਨ ਦੇਣਾ ਚਾਹੀਦਾ ਸੀ, ਮਤਲਬ ਜਿਸ ਟਾਈਪ ਦੀ ਗੱਲਾਂ ਹੋਈ ਅਤੇ ਸੁਣਤਾ ਨਹੀਂ, ਕਾਮ ਕੁਛ ਹੋ ਨਹੀਂ ਰਹੇ। ਇੱਕ ਸਕਾਲਰਸ਼ਿਪ ਕਾ ਇਸ਼ੂ ਥਾ, ਉਹਨੇ ਕਹਾ ਸਕਾਲਰਸ਼ਿਪ ਕੇ ਲਈ ਪੈਸੇ ਨਹੀਂ, ਇੱਕ ਤਰਫ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਖਜ਼ਾਨਾ ਭਰਾ ਹੋਇਆ ਕਿਸਾਨੀ ਦੀ ਤਾਂ ਗੱਲ ਹੀ ਚਰਚਾ ਹੀ ਨਹੀਂ ਹੋਈ, ਕਿਸਾਨ ਧਰਨੇ ਦੇ ਬੈਠੇ ਫਾਰਮਰ ਨੀਤੀ ਦੇ ਉੱਤੇ ਕੋਈ ਚਰਚਾ ਨਹੀਂ ਹੋਈ। ਲਾਅ ਐਂਡ ਆਰਡਰ ਕੱਲ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਤਿੰਨ ਮਤਲਬ ਕਤਲ ਕਰ ਦਿੱਤਾ ਗਿਆ, ਤੇ ਮਤਲਬ ਕੀ ਕੁਛ ਹੋ ਰਿਹਾ ਪੰਜਾਬ ਚ? ਦੇਖੋ ਅੱਜ ਕਿਸ ਮੁੱਦਿਆਂ ਤੇ ਚਰਚਾ ਹੋ ਗਈ ਹਿੰਦੀ, ਲੇਕਿਨ ਇੱਕ ਮੈਂ ਕੱਲ ਵੀ ਹੈਰਾਨ ਆ ਵੀ ਕੱਲ ਸੀਐਮ ਸਾਹਿਬ ਆਏ ਸੀ, ਉਹਨਾਂ ਨੇ ਬਿਆਨ ਵੀ ਦਿੱਤਾ ਸੀ ਅੰਦਰ, ਲੇਕਿਨ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਲਾਅ ਐਂਡ ਆਰਡਰ, ਉਹਨਾਂ ਦੇ ਆਪਦੇ MLA ਕਹਿ ਰਹੇ ਵੀ ਮਾਫੀਆ ਰਾਜ ਹੈ ਅੰਦਰ, ਕੱਲ ਉਹਨਾਂ ਦੇ ਆਪਦੇ MLA ਕਹਿ ਰਹੇ ਸਾਡੀ ਕੋਈ ਸੁਣਦਾ ਨਹੀਂ ਹੈ। ਇੱਕ MLA ਸਾਹਿਬ ਨੇ ਕਿਹਾ ਸਾਨੂੰ ਲੋਕ ਗਾਲਾਂ ਕੱਢਦੇ ਆ, 2.5 ਸਾਲ ਹੋ ਗਏ ਕੰਮ ਨਹੀਂ ਹੋ ਰਹੇ, ਅਤੇ ਮਤਲਬ ਸਪੈਸ਼ਲੀ ਲਾਅ ਐਂਡ ਆਰਡਰ 'ਤੇ ਹੋਮ ਮਿਨਿਸਟਰ ਸਾਹਿਬ ਨੇ ਜ਼ਰੂਰ ਕੁਛ ਨਾ ਕੁਛ ਬਿਆਨ ਦੇਣਾ ਚਾਹੀਦਾ ਸੀ, ਮਤਲਬ ਜਿਸ ਟਾਈਪ ਦੀ ਗੱਲਾਂ ਹੋਈ ਅਤੇ ਸਕਾਲਰਸ਼ਿਪ ਕਾ ਇਸ਼ੂ ਥਾ, ਉਹਨੇ ਕਹਾ ਸਕਾਲਰਸ਼ਿਪ ਕੇ ਲਈ ਪੈਸੇ ਨਹੀਂ, ਇੱਕ ਤਰਫ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਖਜ਼ਾਨਾ ਭਰਾ ਹੋਇਆ ਹੈ। 117 ਲੋਕਾਂ ਦੇ ਆਪਦੇ ਮਤਲਬ ਅੱਧੇ ਬੰਦਿਆਂ ਦੇ ਕੋਈ ਗੱਲ ਹੀ ਨਹੀਂ ਕੀਤੀ, ਉਹਨਾਂ ਨੇ ਕੋਈ ਬਾਤਚੀਤ ਹੀ ਨਹੀਂ ਕਰੀ। ਲੇਕਿਨ ਓਵਰਆਲ 2 ਦਿਨ ਦਾ ਜਿਹੜਾ ਸੈਸ਼ਨ ਗਿਆ, 2 ਬਿੱਲ ਜਿਹੜੇ ਪਾਸ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਜੋ ਬਿੱਲ ਪਾਸ ਨਹੀਂ, ਜਿਹੜੇ ਕਿਸਾਨੀ ਦੀ ਤਾਂ ਗੱਲ ਹੀ ਚਰਚਾ ਹੀ ਨਹੀਂ ਹੋਈ, ਕਿਸਾਨ ਧਰਨੇ ਦੇ ਕਿਸਾਨ ਬੈਠੇ ਹੋਏ, ਫਾਰਮਰ ਨੀਤੀ ਦੇ ਉੱਤੇ ਕੋਈ ਚਰਚਾ ਨਹੀਂ ਹੋਈ। ਲਾਅ ਐਂਡ ਆਰਡਰ ਕੱਲ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਤਿੰਨ ਮਤਲਬ ਕਤਲ ਕਰ ਦਿੱਤਾ ਗਿਆ, ਤੇ ਮਤਲਬ ਕੀ ਕੁਛ ਹੋ ਰਿਹਾ ਪੰਜਾਬ ਚ? ਦੇਸ਼ ਦੁਨੀਆ ਕੀ ਹਰ ਖਬਰ ਸਬਸੇ ਪਹਿਲੇ ਦੇਖਨੇ ਕੇ ਲੀਏ ਫਾਲੋ ਕਰੇ ਦੈਨਿਕ ਸਵੇਰਾ TV, YouTube, Facebook, Instagram, X और WhatsApp चैनल पर।